हेलो, गुड मॉर्निंग स्टूडेंट। बीएड फोर्थ सेमेस्टर के स्टूडेंट जिन्हों की काफ़ी ज़्यादा डिमांड्स आ रही सी उन्होंने, तो उन्होंने डिमांड्स से उन्होंने डाउट्स मद्देनजर रखते हुए आज मैं उन्होंने सब्जेक्ट शुरू करवा रही हूँ, अंडरस्टैंडिंग द सेल्फ। आई होप थोड़े लिए वीडियोज़ जी है काफ़ी हेल्पफुल होंगे इन योर स्टडी इन योर एग्जाम्स ऑल्सो, एंड तुम सारे इन वीडियोज़ को ध्यान फॉलो करोगे। एंड जे तो वीडियो स्टूडेंट पसंद आई है प्लीज़ लाइक जरूर कर दिया करो, वीडियो के नीचे कमेंट जरूर कर दिया करो, ठीक है। सो विदाउट एनी डीले लेट्स स्टार्ट अवर सब्जेक्ट दैट इज अंडरस्टैंडिंग द सेल्फ, जिन्होंने पंजाबी स्वै की समझ के नाम को जाने जाता है, ठीक है। अच्छा, आप इस टॉपिक पर गल करनी शुरू करिए। कोशिश करूंगी जल्दी तो जल्दी इस पेपर को कंप्लीट करवा दा, ताकि आप अगला पेपर जोड़ा है उसके भी जो थोड़े डाउट्स है कुछ उन्होंने लैके आप कंटिन्यू कर सकिए। सो अंडरस्टैंडिंग द सेल्फ, स्वै की समझ। सब तो पहला है समाजीकरण ते आत्मविश्वास। आप गल करांगे सोशलाइजेशन एंड डिवेलपमेंट ऑफ सेल्फ। एक समाज के रेंदे हुए किस तरह आपां अपने स्वै नूं विकसित कर सकते हैं। सोशलाइजेशन एंड डिवेलपमेंट ऑफ सेल्फ मतलब समाजीकरण के विच रह के किस तरह एक बंदा आपके आत्मविश्वास नूं वधा सकता है। हरेक समाज लई अपने अंदर जन्म लैण वाले हरेक बच्चे नूं जिम्मेवार मैंबर बनाउणा एक लाजमी जरूरत है। देखो कोई भी आप समाज की गल करते हैं, देखो आप ह्यूमन बीइंग्स की है, वी आर द सोशल एनिमल। आप समाज के रहने तो समाज के रेंदे हुए समाज का यह फर्ज बनता है कि जो भी बच्चा समाज के जन्म लै रहा वो एक समाज का एक जिम्मेवार मैंबर बने, ठीक है ना, जिम्मेवारियां चुके। देखो जिम्मेवार मैंबर तो मतलब होंगे भी समाज में रेंदे हुए व्यक्ति अपन समाज के प्रति जो जिम्मेवारी है उन्होंने समझे, ठीक है। उन्होंने समझते हुए समाज के प्रति जो भी वो कर्तव्य बनते हैं या वो अधिकार बनते हैं उन्होंने मानने ना, ठीक है ना। जो आप इंग्लिश देखिए तो ये जो स्टूडेंट नोट्स है फॉर द बोथ स्टूडेंट हू आर द इंग्लिश मीडियम एंड द पंजाबी मीडियम, चाहे किसी का इंग्लिश मीडियम है पंजाबी मीडियम है दोनों लिए यूजफुल रहेंगे, तो इंग्लिश पंजाबी दोनों से इन्हों की कन्वर्सेशन की गई है। द चाइल्ड मस्ट लर्न द एक्सेप्टेशंस ऑफ द सोसाइटी सो दैट हिज बिहेवियर कैन बी रिलीड अपॉन ही मस्ट रिक्वायर द ग्रुप नॉर्म्स। कहते एक जोड़ा बच्चा है वनू इस तरह की लर्निंग देनी चाहिए है, इस तरह की समझ वो अंदर पानी चाहिए है भी वो एक समाज में रेंदे हुए समाज के बिहेवियर को अपना ले भी एक जिस तरह के समाज में रहने हैं उस तरह के समाज दियाँ की एक्सैप्टेशन अपने तो है भी समाज अपने तो की चाहता है, आप उन्होंने चीज़ों को अपना ले। एक बच्चा ही मस्ट रिक्वायर द ग्रुप नॉर्म, जो भी एक समाज के ग्रुप दिन नॉर्म्स होंगे उन्होंने समझे तो उन्होंने पालना करे। समाजीकरण की प्रक्रिया राही एक व्यक्ति समाजिक जीव में तब्दील होता है, तो समाजीकरण की प्रक्रिया राही ही आप जो इंसान है ना वो एक्चुअल एक जीव बनते हैं जिसे कि समाज के रहने के लायक होंगे। हूँ जो आप देखिए मीनिंग ऑफ सोशलाइजेशन की है, समाजीकरण का की अर्थ है। नवजम्मिया बालक सिर्फ एक जीव होंगे, जो एक बच्चा जन्म लेता तो की है सिर्फ एक जीव है, उन्होंने समाज में रहने के लायक आप बनाना है। सोशलाइजेशन मेक हिम रिस्पोंसिव टू द सोसाइटी ही इज सोशली एक्टिव। सोशलाइजेशन का मतलब की है उस समाजिक जीव न समाज के रहन योग बनाना, उदिया की समाज के प्रति जिम्मेवारियां, समाज के उन्हें किमें जीवित रहना है किस तरह एक्टिव रहना है वो समाजीकरण के नाल बच्चा सोशलाइजेशन चीज़ों सीखता जाता है। समाजीकरण एक अनंत एंडलैस प्रक्रिया है, यह प्रक्रिया बालक को समूह में उपयुक्त बना समाजिक भूमिका निभाने तैयार करती है। देखो समाजीकरण जी एंडलैस है, मतलब यह नहीं भी अगर तुम बच्चे का समाजीकरण करता तो खत्म हो गया। समाजीकरण जो तक आप समाज के रहने उदों तक आप नवी नवी चीज़ा समाज के ग्रहण कर रहे हैं। बस एक बच्चे की प्रक्रिया में आप देख सकते भी बच्चे सही तरीके समझ आती है भी समाज में उन्हें किमें बचना है, समाज के उन्हें की अपनी भूमिका निभानी है। हुण जिहड़ी समाजीकरण है एक व्यापक प्रक्रिया, सोशलाइजेशन इज अ कॉम्प्रीहेंसिव प्रोसैस, एक छोटी प्रक्रिया नहीं है, एक छोटे लैवल से प्रक्रिया ही खत्म होगी। समाजीकरण की एक बहुत ही वास्ट एक बहुत ही वड्डी प्रक्रिया है। हरलॉक के अनुसार समाजीकरण तो भाव समाजिक रिश्तों में परिपक्वता हासिल करनी है। हरलॉक एक राइटर हुए वो की कहें समाजीकरण की है, समाजिक रिश्तों आप किमें पक्का कर सकते, एक संसार के रहते हुए एक समाज के रहते हुए दूसरे लोगों आप रिलेशन किमें पक्का कर सकते, वो अपन कौन सिखाता है, समाज ही सिखाता है। सोशलाइजेशन मीनस अटेनिंग ऑफ मेचोरिटी इन सोशल रिलेशनशिप, एक समाज के आप रिलेशनशिप को किमें मेचोरिटी के नाल हैंडल कर सकते हैं, ये चीज़ा आप समाजीकरण के सिखाई जाए।
ਫੀਚਰਸ ਆਫ ਸੋਸ਼ਲਾਈਜੇਸ਼ਨ, ਸਮਾਜੀਕਰਨ ਦੇ ਲੱਛਣ ਕੀ ਹੈ। ਸਭ ਤੋਂ ਪਹਿਲਾ ਪੁਆਇੰਟ ਹੈ ਮੁੱਢਲਾ ਅਨੁਸ਼ਾਸਨ ਪੈਦਾ ਕਰਨਾ, ਇਨਕੈਲਕੂਲੇਟ ਬੇਸਿਕ ਡਿਸਿਪਲਿਨ। ਸਭ ਤੋਂ ਪਹਿਲਾਂ ਦੇਖੋ, ਜਦੋਂ ਇੱਕ ਬੱਚਾ ਛੋਟਾ ਹੁੰਦਾ ਹੈ ਨਾ, ਉਸੇ ਟਾਈਮ ਉਹਦੇ ਵਿੱਚ ਅਨੁਸ਼ਾਸਨ ਪੈਦਾ ਕਰਨਾ ਹੁੰਦਾ। ਜਦੋਂ ਆਪਾਂ ਵੱਡੇ ਹੋ ਜਾਂਦੇ ਹੋ ਤਾਂ ਆਪਾਂ ਚੀਜ਼ਾਂ ਲਰਨ ਕਰਨ ਦੀ ਸਮਰੱਥਾ ਆਪਣੇ ਖੁਦ ਵਿੱਚ ਆ ਜਾਂਦੀ ਹੈ। ਤਾਂ ਇੱਕ ਜਿਹੜਾ ਮੁੱਢਲਾ ਅਨੁਸ਼ਾਸਨ ਬੱਚੇ ਦੇ ਵਿੱਚ ਪੈਦਾ ਕਰਨਾ, ਸਮਾਜ ਵਿੱਚ ਉਹਨੇ ਕਿਵੇਂ ਰਹਿਣਾ, ਕਿਵੇਂ ਕਿਸੇ ਨਾਲ ਗੱਲਬਾਤ ਕਰਨੀ, ਕਿਵੇਂ ਵਿੱਚ ਨਾ ਮੁੱਢਲਾ ਅਨੁਸ਼ਾਸਨ ਆਪਾਂ ਨੇ ਵਿੱਚ ਬੱਚੇ ਵਿੱਚ ਸੋਸ਼ਲਾਈਜੇਸ਼ਨ ਦੁਆਰਾ ਹੀ ਆਉਂਦਾ ਹੈ। ਸੈਕਿੰਡ ਇਜ਼ ਮਨੁੱਖੀ ਵਿਵਹਾਰ ਨਿਰੰਤਰ ਕਰਨ ਵਿੱਚ ਸਹਾਇ, ਹੈਲਪਫੁਲ ਟੂ ਕੰਟਰੋਲ ਹਿਊਮਨ ਬਿਹੇਵੀਅਰ। ਇੱਕ ਜਿਹੜਾ ਹਿਊਮਨ ਦਾ ਬਿਹੇਵੀਅਰ ਹੈ, ਇੱਕ ਆਦਮੀ ਦਾ ਬਿਹੇਵੀਅਰ ਹੈ, ਉਹਨੂੰ ਕਿਸ ਤਰ੍ਹਾਂ ਨਿਰਯੰਤਰਣ ਵਿੱਚ ਰੱਖਣਾ, ਕਿਸ ਤਰ੍ਹਾਂ ਆਪਾਂ ਦੇ ਸੈਲਫ ਕੰਟਰੋਲ ਕਰ ਸਕਦੇ। ਦੇਖੋ ਆਮ ਤੌਰ 'ਤੇ ਕੀ ਹੁੰਦਾ, ਆਪਣੀਆਂ ਬਹੁਤ ਸਾਰੀਆਂ ਫੀਲਿੰਗ ਹੁੰਦੀਆਂ, ਬਹੁਤ ਸਾਰੇ ਇਮੋਸ਼ਨ ਹੁੰਦੇ ਆ, ਗੁੱਸਾ, ਪਿਆਰ, ਹੈ ਨਾ, ਬਹੁਤ ਤਰ੍ਹਾਂ ਦੀਆਂ ਫੀਲਿੰਗਸ ਹੈ। ਉਹਨਾਂ ਫੀਲਿੰਗਸ ਨੂੰ ਆਪਾਂ ਦੇਖੋ ਹਰ ਜਗ੍ਹਾ 'ਤੇ ਜ਼ਾਹਿਰ ਨਹੀਂ ਕਰ ਸਕਦੇ। ਇੱਕ ਸਮਾਜ ਵਿੱਚ ਰਹਿੰਦੇ ਹੋਏ ਉਹਨਾਂ ਫੀਲਿੰਗ 'ਤੇ ਕਿਵੇਂ ਨਿਰਯੰਤਰ ਰੱਖਣਾ, ਉਹ ਵੀ ਆਪਾਂ ਨੂੰ ਸੋਸ਼ਲਾਈਜੇਸ਼ਨ ਦੇ ਵਿੱਚ ਸਿਖਾਇਆ ਜਾਣਾ ਹੈ। ਥਰਡ ਪੁਆਇੰਟ ਇਹ, ਸਮਾਜੀਕਰਨ ਸੰਸਥਾਵਾਂ ਵਿੱਚ ਜ਼ਿਆਦਾ ਮਾਨਤਾਵਾਂ ਹੋਣ ਅਤੇ ਸਮਾਜੀਕਰਨ ਵਿੱਚ ਤੇਜ਼ੀ, ਕਿਉਂਕਿ ਦੇਖੋ ਸੋਸ਼ਲਾਈਜੇਸ਼ਨ ਇਜ਼ ਰੈਪਿਡ ਇਫ ਦੇਅਰ ਇਜ਼ ਮੋਰ ਹਿਊਮੈਨਿਟੀ ਅਮੰਗ ਦਾ ਏਜੰਸੀਜ਼ ਆਫ ਸੋਸ਼ਲਾਈਜੇਸ਼ਨ। ਕਿਉਂਕਿ ਦੇਖੋ ਸਮਾਜੀਕਰਨ ਦੀਆਂ ਨਾ ਕੁਛ ਏਜੰਸੀਜ਼ ਹੁੰਦੀਆਂ, ਸੰਸਥਾਵਾਂ ਹੁੰਦੀਆਂ। ਸਮਾਜੀਕਰਨ ਦੇਖੋ ਆਪਾਂ ਸਮਾਜ ਵਿੱਚ ਗਏ, ਐਵੇਂ ਤਾਂ ਹੈ ਨਹੀਂ ਵੀ ਆਪਾਂ ਕੁਛ ਸਿੱਖ ਲਿਆ, ਅਲੱਗ ਅਲੱਗ ਤਰ੍ਹਾਂ ਦੀਆਂ ਸੰਸਥਾਵਾਂ ਬਣੀਆਂ ਹੁੰਦੀਆਂ। ਜਦੋਂ ਉਹਨਾਂ ਸੰਸਥਾਵਾਂ ਦੇ ਵਿੱਚ ਆਪਾਂ ਵਿਚਰਦੇ ਹਾਂ ਤਾਂ ਉਹ ਏਜੰਸੀਜ਼ ਆਪਣੇ ਸਮਾਜੀਕਰਨ ਨੂੰ ਵਧਾਉਣ ਦੇ ਵਿੱਚ, ਇੱਕ ਬੱਚੇ ਨੂੰ ਸਮਾਜ ਦੇ ਵਿੱਚ ਵਿਚਰਨ ਦੇ ਢੰਗ ਨੂੰ ਵਧਾਉਣ ਦੇ ਵਿੱਚ ਕੀ ਹੁੰਦੀਆਂ, ਕਾਫ਼ੀ ਜ਼ਿਆਦਾ ਸਹਾਇਕ ਹੁੰਦੀਆਂ। ਫੋਰਥ ਪੁਆਇੰਟ ਇਹ, ਸਮਾਜੀਕਰਨ ਰਸਮੀ ਅਤੇ ਅਨਰਸਮੀ ਹੁੰਦਾ। ਸੋਸ਼ਲਾਈਜੇਸ਼ਨ ਇਜ਼ ਫੋਰਮਲ ਐਂਡ ਇਨਫੋਰਮਲ ਹੁੰਦਾ, ਹਰੇਕ ਚੀਜ਼। ਦੇਖੋ ਐਜੂਕੇਸ਼ਨ ਇਜ਼ ਆਲਸੋ ਫੋਰਮਲ ਐਂਡ ਇਨਫੋਰਮਲ, ਉਸੇ ਤਰ੍ਹਾਂ ਸੋਸ਼ਲਾਈਜੇਸ਼ਨ ਵੀ ਕੀ ਹੁੰਦੀ ਹੈ, ਫਾਰਮਲ ਅਤੇ ਇਨਫੋਰਮਲ ਹੁੰਦੀ ਹੈ। ਫਾਰਮਲ ਹੁੰਦੀ ਹੈ ਜਿਹਦੇ ਵਿੱਚ ਆਪਾਂ ਨੂੰ ਸੋਸ਼ਲਾਈਜੇਸ਼ਨ ਜਾਂ ਸਪੈਸ਼ਲ ਕਲਾਸਿਸ ਦਿੱਤੀਆਂ ਜਾਣ, ਇੱਕ ਪੂਰਾ ਟੋਟਲ ਗੈਦਰਿੰਗ ਬਣਾਈ ਜਾਵੇ ਜਿੱਥੇ ਬੱਚੇ ਨੂੰ ਸਿਖਾਇਆ ਜਾਵੇ ਉਹਨੇ ਸਮਾਜ ਵਿੱਚ ਕਿਸ ਤਰ੍ਹਾਂ ਰਹਿਣਾ, ਉਹ ਤਾਂ ਹੈਗੀ ਫਾਰਮਲ। ਇਨਫੋਰਮਲ ਹੈ ਜਦੋਂ ਆਪਾਂ ਐਵੇਂ ਕਿਤੇ ਜਾ ਰਹੇ ਹਾਂ, ਕਿਸੇ ਆਪਾਂ ਪਾਰਟੀ ਨੂੰ ਅਟੈਂਡ ਕਰ ਲਿਆ ਜਾਂ ਆਪਾਂ ਕਿਸੇ ਮੰਦਰ ਗੁਰਦੁਆਰਾ ਸਾਹਿਬ ਜਾ ਰਹੇ ਹਾਂ, ਉੱਥੇ ਆਪਾਂ ਕਈ ਚੀਜ਼ਾਂ ਸਿੱਖਦੇ ਹਾਂ, ਤਾਂ ਉਹ ਆਪਣਾ ਕਿਹੜਾ ਸਮਾਜੀਕਰਨ ਹੋ ਰਿਹਾ ਹੁੰਦਾ, ਇਨਫੋਰਮਲ ਜਿਹੜਾ ਹੈਗਾ ਸਮਾਜੀਕਰਨ ਸੋਸ਼ਲਾਈਜੇਸ਼ਨ ਹੋ ਰਹੀ ਹੁੰਦੀ। ਤਾਂ ਬੇਸਿਕਲੀ ਸੋਸ਼ਲਾਈਜੇਸ਼ਨ ਆਫ ਟੂ ਟਾਈਪ, ਫਾਰਮਲ ਐਂਡ ਇਨਫੋਰਮਲ। ਸਮਾਜੀਕਰਨ ਇੱਕ ਨਿਰੰਤਰ ਪ੍ਰਕਿਰਿਆ, ਸੋਸ਼ਲਾਈਜੇਸ਼ਨ ਇਜ਼ ਅ ਕੰਟੀਨਿਊਸ ਪ੍ਰੋਸੈਸ। ਸੋਸ਼ਲਾਈਜੇਸ਼ਨ ਦੇਖੋ ਇਹ ਨਹੀਂ ਹੈ ਵੀ ਅੱਜ ਹੋ ਗਿਆ ਕੱਲ੍ਹ ਬੰਦ ਹੋ ਜਾਊ, ਇਟ ਇਜ਼ ਅ ਕੰਟੀਨਿਊਸ ਪ੍ਰੋਸੈਸ। ਇਟ ਸਟਾਰਟ ਫਰੋਮ ਅਵਰ ਬਰਥ ਐਂਡ ਟੂ ਦ ਟਿਲ ਆਫ ਅਵਰ ਲਾਈਫ ਐਂਡ, ਠੀਕ ਹੈ। ਸ਼ੁਰੂ ਆਪਣੇ ਬੱਚੇ ਦੇ ਬਚਪਨ ਤੋਂ ਸ਼ੁਰੂ ਹੋਇਆ, ਜਦੋਂ ਬੱਚਾ ਜਨਮ ਲੈਂਦਾ ਅਤੇ ਐਂਡ ਤੱਕ ਜਦੋਂ ਤੱਕ ਆਪਾਂ ਸੰਸਾਰ ਵਿੱਚ ਚਲੇ ਨਹੀਂ ਜਾਂਦੇ ਉਦੋਂ ਤੱਕ ਆਪਣਾ ਜਿਹੜਾ ਸਮਾਜੀਕਰਨ ਹੁੰਦਾ ਰਹਿੰਦਾ। ਸੋ ਇਹ ਕੀ ਹੈ, ਇੱਕ ਕੰਟੀਨਿਊਸ ਚੱਲਣ ਵਾਲੀ ਪ੍ਰਕਿਰਿਆ ਹੈ। ਉਦੋਂ ਬਾਅਦ ਆ ਗਿਆ ਡਿਵੈਲਪਮੈਂਟ ਆਫ ਸੈਲਫ, ਨਿੱਜ ਜਾਂ ਸਵੈ ਦਾ ਵਿਕਾਸ। ਤੁਸੀਂ ਸੈਲਫ ਦੀ ਡਿਵੈਲਪਮੈਂਟ ਕਿਵੇਂ ਕਰੋਗੇ, ਸਵੈ ਦਾ ਵਿਕਾਸ ਕਿਵੇਂ ਕਰੋਗੇ? ਦ ਮੇਨ ਪ੍ਰੋਡਕਟ ਆਫ ਸੋਸ਼ਲਾਈਜੇਸ਼ਨ ਪ੍ਰੋਸੈਸ ਇਜ਼ ਦਾ ਸੈਲਫ, ਸਮਾਜੀਕਰਨ ਦਾ ਜਿਹੜਾ ਮੇਨ ਮਕਸਦ ਜਿੱਥੋਂ ਸ਼ੁਰੂ ਹੁੰਦਾ ਉਹ ਕਿੱਥੋਂ ਹੁੰਦਾ, ਸੈਲਫ ਤੋਂ ਹੁੰਦਾ, ਸਵੈ ਤੋਂ ਹੁੰਦਾ। ਸਿਧਾਂਤਿਕ ਤੌਰ 'ਤੇ ਸਵੈ ਦਾ ਭਾਵ ਹੈ ਆਪਣੇ ਬਾਰੇ ਅੰਤਰਦ੍ਰਿਸ਼ੀ, ਕਿ ਅਸੀਂ ਕੌਣ ਹਾਂ। ਦੇਖੋ ਸੈਲਫ ਦੀ ਡਿਵੈਲਪਮੈਂਟ, ਸੈਲਫ ਬਾਰੇ ਜਾਣਨਾ ਮਤਲਬ ਆਪਣੇ ਬਾਰੇ ਜਾਣਨਾ, ਵੀ ਮੈਂ ਕੌਣ ਹਾਂ, ਮੇਰੀ ਇੰਡੀਵਿਜੁਅਲਿਟੀ ਕੀ ਹੈ, ਮੈਂ ਮਤਲਬ ਕਿਸ ਤਰ੍ਹਾਂ ਮੈਂ ਸੰਸਾਰ ਦੇ ਵਿੱਚ ਜਾਣੀ ਜਾਂਦੀ ਹਾਂ, ਤਾਂ ਉਹ ਆਪਣਾ ਕੀ ਹੈ, ਸਵੈ ਦਾ ਮਤਲਬ ਹੈ। ਸਮਾਜੀਕਰਨ ਦੀ ਪੂਰੀ ਪ੍ਰਕਿਰਿਆ ਦੌਰਾਨ ਸਾਡਾ ਸਵੈ ਦੂਸਰਿਆਂ ਦੁਆਰਾ ਸਾਡੀ ਪ੍ਰਤੀ ਕੀਤੀ ਜਾ ਰਹੀ ਪ੍ਰਤੀਕਿਰਿਆ ਦਾ ਅੰਤਰਦ੍ਰਿਸ਼ਟੀਕੋਣ 'ਤੇ ਨਿਰਭਰ ਕਰਦਾ। ਹੁਣ ਆਪਣਾ ਸਵੈ ਕਿਸ ਤਰ੍ਹਾਂ, ਸਮਾਜ ਵਿੱਚ ਰਹਿੰਦੇ ਹੋਏ ਤੁਸੀਂ ਦੂਜਿਆਂ ਪ੍ਰਤੀ ਕੀ ਤੁਹਾਡੀਆਂ ਮਨੋਭਾਵਨਾ, ਦੂਜਾ ਬੰਦਾ ਤੁਹਾਡੇ ਪ੍ਰਤੀ ਕੀ ਸੋਚਦਾ, ਉਹੀ ਤੁਹਾਡਾ ਸਮਾਜੀਕਰਨ ਹੈ, ਉਹੀ ਤੁਹਾਡਾ ਸਵੈ ਹੈ। ਤੁਸੀਂ ਆਪਦੇ ਪ੍ਰਤੀ ਕੀ ਸੋਚ ਰਹੇ ਹੋ, ਉਹ ਦੈਟ ਇਜ਼ ਅ ਡਿਫਰੈਂਟ ਇਸ਼ੂ। ਲੇਕਿਨ ਇੱਕ ਸਾਹਮਣੇ ਵਾਲਾ ਪਰਸਨ, ਜਦੋਂ ਤੁਸੀਂ ਸਮਾਜ ਵਿੱਚ ਰਹਿੰਦੇ ਹੋ, ਸਿਰਫ ਆਪਣੇ ਬਾਰੇ ਨਹੀਂ ਸੋਚਣਾ, ਪੂਰੀ ਆਪਾਂ ਸੁਸਾਇਟੀ ਬਾਰੇ ਸੋਚਦੇ, ਇੱਕ ਸੁਸਾਇਟੀ ਆਪਣੇ ਬਾਰੇ ਕੀ ਸੋਚ ਰਹੀ ਹੈ, ਤਾਂ ਆਪਣੇ ਇੱਕ ਸਵੈ ਦੇ ਪ੍ਰਤੀ ਪੂਰੀ ਸੁਸਾਇਟੀ ਦੀ ਕੀ ਪ੍ਰਤੀਕਿਰਿਆ, ਉਹ ਆਪਣੇ ਅੰਤਰ ਦ੍ਰਿਸ਼ਟੀਕੋਣ 'ਤੇ ਹੀ ਨਿਰਭਰ ਕਰਦੀ। ਇਫ ਵੀ ਆਰ ਪੋਜ਼ਿਟਿਵ ਦੈਨ ਸਾਹਮਣੇ ਵਾਲਾ ਵੀ ਆਪਾਂ ਨੂੰ ਪੋਜ਼ਿਟਿਵ ਵੇ ਨਾਲ ਲਏਗਾ, ਇਫ ਵੀ ਆਰ ਨੈਗੇਟਿਵ ਤਾਂ ਸੁਸਾਇਟੀ ਵੀ ਆਪਾਂ ਨੂੰ ਐਜ ਏ ਨੈਗੇਟਿਵ ਪੁਆਇੰਟ ਤੋਂ ਹੀ ਕੰਮ ਕਰੇ। ਦ ਸੈਲਫ ਇਜ਼ ਅ ਸੈਂਸ ਆਫ ਵਨ ਸੈਲਫ ਐਂਡ ਵਟ ਮੇਕਸ ਡਿਫਰੈਂਸ਼ੀਏਟ ਵਨ ਸੈਲਫ। ਹੁਣ ਸੈਲਫ ਦਾ ਮਤਲਬ ਕੀ ਹੈ, ਮੇਰਾ ਸੈਲਫ ਮੈਨੂੰ ਦੂਸਰੇ ਵਿਅਕਤੀ ਨਾਲੋਂ ਵੱਖਰਾ ਕਰਦਾ ਹੈ। ਜੇ ਮੇਰਾ ਸੈਲਫ ਹੈ, ਮੇਰੇ ਵਿੱਚ ਸਵੈ ਹੈ, ਉਹ ਮੇਰਾ ਸਵੈ ਕੀ ਕਰੂਗਾ, ਮੈਨੂੰ ਬਾਕੀਆਂ ਨਾਲੋਂ ਕੀ ਕਰੂਗਾ, ਡਿਫਰੈਂਸ਼ੀਏਟ ਕਰੂਗਾ। ਦ ਟਰਮ ਸੈਲਫ ਇੰਕਲੂਡ ਬੋਥ ਐਕਟਰ ਐਂਡ ਹੂ ਥਿੰਕਸ। ਸੈਲਫ ਕੀ ਹੁੰਦਾ, ਆਈ ਐਮ ਥਿੰਕਿੰਗ ਐਂਡ ਦ ਓਬਜੈਕਟ ਆਫ ਥਿੰਕਿੰਗ ਅਬਾਊਟ ਮੀ, ਮੈਂ ਕੀ ਸੋਚ ਰਹੀ ਹਾਂ ਅਤੇ ਸਾਹਮਣੇ ਵਾਲਾ ਮੇਰੇ ਬਾਰੇ ਕੀ ਸੋਚ ਰਿਹਾ। ਬੋਥ ਥਿੰਗਸ ਆਰ ਇੰਕਲੂਡਿੰਗ ਇਨ ਦਾ ਸੈਲਫ, ਸਿਰਫ ਮੈਂ ਕੀ ਸੋਚ ਰਹੀ ਹਾਂ, ਦੇਖੋ ਉਹਦੇ ਨਾਲ ਤਾਂ ਕੋਈ ਮਸਲਾ ਨਹੀਂ ਹੁੰਦਾ, ਸਾਹਮਣੇ ਵਾਲਾ ਮੇਰੇ ਬਾਰੇ ਕੀ ਸੋਚ ਰਿਹਾ, ਵਟ ਦਾ ਓਬਜੈਕਟ ਥਿੰਕਿੰਗ ਅਬਾਊਟ ਮੀ, ਇਟ ਇਜ਼ ਆਲਸੋ ਅਫੈਕਟ ਇਨ ਦਾ ਸੈਲਫ।
ਤੇ ਇਹਦੇ ਵਿੱਚ ਕੈਮਨੋਵ ਦੇ ਅਨੁਸਾਰ ਬਾਲਕ ਦੀ ਪਹਿਚਾਣ ਤੇ ਸਮਾਜ ਪ੍ਰਤੀ ਬੇਸ਼ਰਤ ਅਨੁਕੂਲਤਾ ਵਿਅਕਤੀ ਦੀ ਪੂਰੀ ਆਜ਼ਾਦੀ ਨਹੀਂ ਪੇਸ਼ ਕਰਦੀ। ਕਹਿੰਦੇ ਹੁਣ ਇੱਕ ਬਾਲਕ ਦੀ ਪਹਿਚਾਣ ਤੇ ਸਮਾਜ ਪ੍ਰਤੀ ਜੇ ਕੋਈ ਬੇਸੁਰਤ ਹੈ, ਜੇ ਕਿਸੇ ਬੰਦੇ ਨੂੰ ਸਮਾਜ ਦੀ ਕੋਈ ਨੌਲੇਜ ਹੀ ਨਹੀਂ, ਬੱਚੇ ਨੂੰ ਸਮਾਜ ਬਾਰੇ ਪਤਾ ਹੀ ਨਹੀਂ, ਤਾਂ ਉਹ ਸਮਾਜ ਵਿੱਚ ਆਜ਼ਾਦੀ ਨਾਲ ਨਹੀਂ ਘੁੰਮ ਸਕਦਾ ਕਿਉਂਕਿ ਉਹਨੂੰ ਸਮਾਜ ਦੇ ਨਿਯਮਾਂ ਬਾਰੇ ਨਹੀਂ ਪਤਾ ਹੁੰਦਾ। ਇਸ ਲਈ ਸੋਸ਼ਲਾਈਜੇਸ਼ਨ ਦੇ ਵਿੱਚ ਸੈਲਫ ਦੀ ਇੱਕ ਮਹੱਤਵਪੂਰਨ ਭੂਮਿਕਾ ਪਾਈ ਜਾਂਦੀ ਹੈ। ਸੈਲਫ ਡਿਵੈਲਪਮੈਂਟ ਅਕਰੋਸ ਦਾ ਲਾਈਫ ਸਪੇਨ, ਜਿਹੜੀ ਸੈਲਫ ਡਿਵੈਲਪਮੈਂਟ ਹੈ ਉਹ ਜੀਵਨ ਕਾਲ ਦੇ ਪਾਰ ਸਵੈ ਵਿਕਾਸ, ਮਤਲਬ ਪੂਰੇ ਜੀਵਨ ਕਾਲ ਦੇ ਵਿੱਚ ਆਪਣੇ ਸੈਲਫ ਲਾਈਫ ਸਪੇਨ ਤੱਕ ਇਹ ਜਿਹੜਾ ਵਿਕਾਸ ਹੈ ਉਹ ਚੱਲਦਾ ਰਹਿੰਦਾ। ਤਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਪੁਆਇੰਟ ਆ ਜਾਂਦਾ ਆਰੰਭਿਕ ਬਚਪਨ, ਅਰਲੀ ਚਾਈਲਡਹੁੱਡ, ਜਿਹੜਾ 2 ਤੋਂ ਲੈ ਕੇ 6 ਸਾਲ ਦੀ ਉਮਰ ਤੱਕ ਹੁੰਦਾ। ਇਸ ਟਾਈਮ 'ਤੇ ਜੋ ਬੱਚੇ ਦਾ ਵਿਕਾਸ ਹੁੰਦਾ, 2 ਤੋਂ 6 ਸਾਲ ਦਾ ਬੱਚਾ ਆਪਣੇ ਚੀਜ਼ਾਂ ਪ੍ਰਤੀ ਥੋੜ੍ਹਾ ਜਿਹਾ ਕੀ ਹੁੰਦਾ, ਥੋੜ੍ਹਾ ਕੌਨਸ਼ੀਅਸ ਹੁੰਦਾ, ਨਵਾਂ ਨਵਾਂ ਬੋਲਣਾ ਸਿੱਖਦਾ ਹੈ ਨਾ, ਦੂਸਰਿਆਂ ਨਾਲ ਥੋੜ੍ਹਾ ਮੇਲ ਮਿਲਾਪ ਕਰਨਾ ਸਿੱਖਦਾ, ਤਾਂ ਉਸ ਟਾਈਮ 'ਤੇ ਉਹਦੀ ਡਿਵੈਲਪਮੈਂਟ ਹੁੰਦੀ ਹੈ ਅਕੋਰਡਿੰਗ ਟੂ ਸੋਸ਼ਲਾਈਜੇਸ਼ਨ। ਜਦੋਂ ਉਹ ਸਟੇਜ ਨੂੰ ਪਾਰ ਕਰਦਾ ਤਾਂ ਫਿਰ ਵਿਚਕਾਰਲਾ ਬਚਪਨ ਆ ਜਾਂਦਾ, ਜਿਹਨੂੰ ਆਪਾਂ ਮਿਡਲ ਚਾਈਲਡਹੁੱਡ ਕਹਿੰਦੇ ਹਾਂ, ਦੈਟ ਇਜ਼ ਅ ਏਜ ਬਿਟਵੀਨ 7 to 11। ਉਸ ਟਾਈਮ 'ਤੇ ਕੀ ਹੈ, ਬੱਚਾ ਸਕੂਲ ਗੋਇੰਗ ਹੋ ਜਾਂਦਾ, ਸਕੂਲ ਜਾਣ ਲੱਗ ਜਾਂਦਾ, ਟੀਚਰ ਤੋਂ ਬਹੁਤ ਕੁਝ ਸਿੱਖਦਾ, ਬਾਹਰ ਸਮਾਜ ਵਿੱਚ ਵਿਚਰਦਾ, ਬਹੁਤ ਨਵੀਆਂ ਚੀਜ਼ਾਂ ਸਿੱਖਦਾ, ਤਾਂ ਉਹ ਉਸ ਟਾਈਮ ਦੌਰਾਨ ਉਹਦੀ ਸੋਸ਼ਲਾਈਜੇਸ਼ਨ ਇੱਕ ਵੱਖਰੇ ਲੈਵਲ ਦੀ ਹੁੰਦੀ ਹੈ। ਫਿਰ ਆ ਜਾਂਦਾ 3rd ਅਵਸਥਾ, ਕਿਸ਼ੋਰ ਅਵਸਥਾ, ਜਿਹਨੂੰ ਅਡੋਲਸੈਂਸ 12 to 18 years ਕਿਹਾ ਜਾਂਦਾ। ਇਸ ਟਾਈਮ 'ਤੇ ਬੱਚਾ ਥੋੜ੍ਹਾ ਅਡਲਟ ਹੋ ਜਾਂਦਾ, ਠੀਕ ਹੈ, 15 ਤੋਂ ਅਬਵ ਕਾਲਜ ਗੋਇੰਗ ਹੋ ਜਾਂਦਾ, ਗੈਂਗ ਬਣਾਉਂਦਾ, ਆਪਦੀ ਸੋਚ ਨੂੰ ਡਿਵੈਲਪ ਕਰਦਾ, ਕਿਸ ਤਰ੍ਹਾਂ ਉਹਨੇ ਪੋਜ਼ਿਟਿਵ ਸੋਚ ਰੱਖੀ, ਨੈਗੇਟਿਵ, ਮਤਲਬ ਉਹ ਸਾਰਾ ਕਿਸ਼ੋਰ ਅਵਸਥਾ ਦੇ ਵਿੱਚ ਆ ਜਾਂਦਾ। ਇਹ ਪੂਰੇ ਲਾਈਫ ਸਪੇਨ ਤੱਕ ਆਪਣਾ ਜਿਹੜਾ ਸੋਸ਼ਲਾਈਜੇਸ਼ਨ ਹੈ ਉਹ ਚੱਲਦੀ ਰਹਿੰਦੀ ਹੈ। ਉਸ ਤੋਂ ਬਾਅਦ ਇਹਦੇ ਵਿੱਚ ਆ ਜਾਂਦਾ ਏਜੰਸੀਜ਼ ਆਫ ਸੋਸ਼ਲਾਈਜੇਸ਼ਨ ਐਂਡ ਡਿਵੈਲਪਮੈਂਟ, ਜਿਹੜਾ ਡਿਫਰੈਂਟ ਕਾਇੰਡ ਆਫ ਏਜੰਸੀ, ਬਹੁਤ ਅਲੱਗ ਅਲੱਗ ਤਰ੍ਹਾਂ ਦੀਆਂ ਏਜੰਸੀਜ਼ ਹੈ ਜਿਹੜੀਆਂ ਕਿ ਆਪਾਂ ਨੂੰ ਸੋਸ਼ਲਾਈਜੇਸ਼ਨ ਦੇ ਵਿੱਚ ਹਿੱਸਾ ਪਾਉਣ ਦੇ ਵਿੱਚ ਹੈਲਪ ਕਰਦੀਆਂ। ਸਭ ਤੋਂ ਪਹਿਲੀ ਏਜੰਸੀ ਆਪਣੀ ਹੋਮ ਹੈ, ਆਪਣਾ ਪਰਿਵਾਰ ਘਰ। ਹੋਮ ਇਜ਼ ਅ ਸੋਸ਼ਲ ਯੂਨਿਟ ਫੋਰਮ ਬਾਈ ਫੈਮਿਲੀ ਲਿਵਿੰਗ ਟੂਗੈਦਰ, ਇਟ ਇਜ਼ ਅ ਪਲੇਸ ਵੇਅਰ ਵਨ ਲਿਵਸ ਪਰਮਾਨੈਂਟਲੀ ਸਕੇਪਲੀ ਐਜ਼ ਅ ਮੈਂਬਰ ਆਫ ਅ ਫੈਮਿਲੀ ਔਰ ਹਾਊਸ ਹੋਲਡ। ਹੋਮ ਕੀ ਆਪਣਾ ਘਰ ਹੈ ਜਿੱਥੇ ਆਪਾਂ ਆਪਣੀ ਫੈਮਿਲੀ ਦੇ ਨਾਲ ਰਹਿੰਦੇ ਹਾਂ, ਆਪਣੇ ਪਰਿਵਾਰ ਦੇ ਨਾਲ ਰਹਿੰਦੇ ਹਾਂ, ਆਪਣਾ ਇੱਕ ਪਰਮਾਨੈਂਟ ਟਿਕਾਣਾ ਹੈ ਘਰ, ਜਿੱਥੇ ਆਪਾਂ ਕਿਤੇ ਵੀ ਜਾਈਏ ਲੇਕਿਨ ਆਪਣੇ ਘਰ ਆਵਾਂਗੇ, ਉੱਥੇ ਹੀ ਆਪਾਂ ਰਹਾਂਗੇ, ਇੱਕ ਪੂਰਾ ਹਾਊਸ ਹੋਲਡ ਹੋਊਗਾ, ਪੂਰੇ ਮੈਂਬਰ ਹੋਣਗੇ। ਘਰ ਸਮਾਜੀਕਰਨ ਦੀ ਮਹੱਤਵਪੂਰਨ ਏਜੰਸੀ ਹੈ, ਘਰ ਸਭ ਤੋਂ ਜ਼ਿਆਦਾ ਮਹੱਤਵਪੂਰਨ ਏਜੰਸੀ, ਕਿਉਂਕਿ ਬੱਚਾ ਬਚਪਨ ਦੇ ਜੋ ਜਨਮ ਹੈ ਘਰ ਵਿੱਚ ਲੈਂਦਾ, ਘਰ ਦੇ ਮਾਪਿਆਂ ਨਾਲ ਸਭ ਤੋਂ ਪਹਿਲਾਂ ਵਿਚਰਦਾ, ਘਰ ਤੋਂ ਹੀ ਉਹਦੀ ਪਰਸਨੈਲਿਟੀ 'ਤੇ ਇਨਫਲੂਐਂਸ ਪੈਂਦੀ ਹੈ। ਹਰਲੋਕ ਦੇ ਅਨੁਸਾਰ ਘਰ ਸਮਾਜਿਕ ਹੁਨਰ ਸਿੱਖਣ ਦਾ ਇੱਕ ਸਥਾਨ ਹੈ, ਜਿਹੜਾ ਘਰ ਹੈ ਉਹੀ ਆਪਣੇ ਸਮਾਜਿਕਕਰਨ ਕਰਨ ਦੇ ਵਿੱਚ ਆਪਣੀ ਹੈਲਪ ਕਰਦਾ। ਹੋਮ ਇਜ਼ ਦ ਸੀਟ ਆਫ ਲਰਨਿੰਗ ਆਫ ਸੋਸ਼ਲ ਸਕਿੱਲ, ਹੋਮ ਹੀ ਹੈ ਜਿਹੜਾ ਕਿ ਆਪਣੀ ਸੋਸ਼ਲ ਸਕਿੱਲ ਨੂੰ ਡਿਵੈਲਪ ਕਰਨ ਦੇ ਵਿੱਚ ਹੈਲਪ ਕਰਦਾ। ਮਾਂ ਬਾਪ, ਭੈਣ ਭਰਾ, ਦਾਦਾ ਦਾਦੀ, ਸਾਰੇ ਪਰਿਵਾਰਕ ਮਿਲ ਕੇ, ਸਾਰੇ ਮੈਂਬਰ ਮਿਲ ਕੇ ਆਪਣਾ ਪਰਿਵਾਰ ਬਣਾਉਂਦੇ, ਅਤੇ ਹਰੇਕ ਇੰਡੀਵਿਜੁਅਲ ਬੰਦੇ ਦੀ ਇਨਫਲੂਐਂਸ ਆਪਣੀ ਪਰਸਨੈਲਿਟੀ 'ਤੇ ਪੈਂਦੀ, ਆਪਾਂ ਨੂੰ ਬਹੁਤ ਕੁਝ ਉੱਥੋਂ ਸਿੱਖਣ ਨੂੰ ਮਿਲਦਾ। ਉਦੋਂ ਬਾਅਦ ਆ ਜਾਂਦਾ ਇਫੈਕਟਸ ਆਫ ਫੈਮਿਲੀ। ਚਲੋ ਸਟੂਡੈਂਟ, ਇਫੈਕਟਸ ਆਫ ਫੈਮਿਲੀ ਮੈਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਕਰਾਉਂਗੀ, ਤੁਹਾਡੀ ਫਸਟ ਵੀਡੀਓ ਸੀ। ਆਈ ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਗੀ। ਪਲੀਜ਼ ਜੇ ਵਧੀਆ ਲੱਗਦੀ ਹੈ ਤਾਂ ਪਲੀਜ਼ ਮੈਨੂੰ ਕਮੈਂਟ ਜ਼ਰੂਰ ਕਰੋ ਤਾਂ ਕਿ ਮੈਨੂੰ ਪਤਾ ਚੱਲੇ, ਤਾਂ ਨੈਕਸਟ ਵੀਡੀਓ ਦੇ ਵਿੱਚ ਇਸ ਟੋਪਿਕ ਨੂੰ ਮੈਂ ਕੰਟੀਨਿਊ ਕਰੂੰਗੀ। ਕੋਸ਼ਿਸ਼ ਕਰੂੰਗੀ ਜਲਦੀ ਤੋਂ ਜਲਦੀ ਜਿੰਨਾ ਹੈਗਾ ਤੁਹਾਡਾ ਇਹ ਸਿਲੇਬਸ ਹੈ ਫਟਾਫਟ ਕਵਰ ਕਰਦੇ ਰਹਾਂ। ਬਟ ਗਿਵ ਮੀ ਯੋਰ ਫੀਡਬੈਕ, ਯੂਅਰ ਲਾਈਕਿੰਗ ਔਰ ਵੀਡੀਓ। ਜੇ ਕੁਛ ਨਹੀਂ ਸਮਝ ਆਉਂਦਾ ਪਲੀਜ਼ ਲੀਵ ਯੋਰ ਡਾਊਟ ਇਨ ਦਾ ਕਮੈਂਟ ਬੋਕਸ, ਤਾਂ ਕਿ ਆਪਾਂ ਉਹਨਾਂ ਡਾਊਟ ਨੂੰ ਚੁੱਕਦੇ ਜਾਈਏ, ਨੈਕਸਟ ਵੀਡੀਓ ਦੇ ਵਿੱਚ ਕੰਟੀਨਿਊ ਉਹਨਾਂ ਨੂੰ ਫਟਾਫਟ ਕਵਰ ਕਰਦੇ ਜਾਈਏ। ਓਕੇ ਸਟੂਡੈਂਟ, ਥੈਂਕ ਯੂ ਫੋਰ ਵਾਚਿੰਗ ਦਾ ਵੀਡੀਓ।